ਬਿਟਵੀਨ ਮਾਈ ਬਾਈਕ ਦੇ ਵਿੱਚ ਆਪਣਾ ਜਿਹੜਾ ਕੁਇਕ ਸੀਟ ਰਿਲੀਜ਼ ਆ ਉਹ ਨਹੀਂ ਆਉਂਦਾ ਹੈਗਾ, ਤੇ ਆਪਾਂ ਹੁਣ ਉਹਨੂੰ ਫਿੱਟ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਐਲਕੀ ਦੀ ਮਦਦ ਨਾਲ ਆਪਾਂ ਸੀਟ ਖੋਲ ਲਈਏ ਪਹਿਲਾਂ ਹੀ। ਉਸ ਤੋਂ ਬਾਅਦ ਆਪਾਂ ਲਿਆ ਇਹ ਕੁਇਕ ਰਿਲੀਜ਼। ਇਹ ਸਿਰਫ ਆਪਾਂ ਨੂੰ ਸਾਈਕਲ ਮਾਰਕੀਟ ਤੋਂ ਆਪਾਂ ਲਿਆ ਸੀ, ਆਪਾਂ ਨੂੰ 30 ਰੁਪਏ ਦਾ ਮਿਲ ਗਿਆ, ਮਤਲਬ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਉਸ ਤੋਂ ਬਾਅਦ ਆਪਾਂ ਇਹਨੂੰ ਉਰੇ ਲਗਾ ਲੈਣਾ, ਉਰੇ ਫਿੱਟ ਕਰ ਲਿਆ। ਤੇ ਫਿਰ ਆਪਾਂ ਜਿੱਥੇ ਵੀ ਉਹਨੂੰ ਐਡਜਸਟ ਕਰਨਾ ਆਪਾਂ ਫਿਟਿੰਗ ਕਰਕੇ ਇਹਨੂੰ ਬਸ ਲੋਕ ਕਰ ਦੇਣਾ। ਦੇਖੋ ਸੀਟ ਨੀਚੇ ਨਹੀਂ ਜਾ ਰਹੀ ਹੈਗੀ। ਐਂ ਸੀ ਆਪਾਂ ਨੂੰ ਹਰ ਵਾਲੀ ਐਲਕੀ ਦੀ ਲੋੜ ਪੈਂਦੀ ਸੀ ਵੀ ਆਪਾਂ ਨੂੰ ਕਦੇ ਵੀ ਸੀਟ ਉੱਚੀ ਨੀਵੀਂ ਕਰਨੀ ਹੈ, ਕੋਈ ਛੋਟੇ ਕੱਦ ਦਾ ਬੱਚੇ ਨੇ ਚਲਾਉਣੀ ਹੈ, ਕਿਸੇ ਵੱਡੇ ਨੇ ਚਲਾਉਣੀ ਹੈ, ਤਾਂ ਆਪਾਂ ਨੂੰ ਐਲਕੀ ਚਾਹੀਦੀ ਸੀ। ਫਿਰ ਆਪਾਂ ਇਹ ਵਿੱਚ ਆਪਾਂ ਕਿਤੇ ਵੀ ਆਪਾਂ ਜਿਹੜੀ ਸੀਟ ਆ ਉੱਚੀ ਨੀਵੀਂ ਆਪਣੇ ਹਿਸਾਬ ਸਿਰ ਕਰ ਸਕਦੇ ਹਾਂ।